Dear candidates, BSc Nursing course PPMET 2025 ਇਹਦੀ ਸੈਕੰਡ ਰਾਉਂਡ ਆਫ ਆਨਲਾਈਨ ਕਾਉਂਸਲਿੰਗ ਬਾਰੇ ਗੱਲ ਕਰਾਂਗੇ ਜੀ। ਅਗਰ ਕਿਸੇ ਐਸਪੀਰੈਂਟ ਨੂੰ ਕੋਈ ਆਬਜੈਕਸ਼ਨ ਹੋਵੇ ਇਸ ਪ੍ਰੋਵੀਜ਼ਨਲ ਅਲਾਟਮੈਂਟ ਤੇ ਤਾਂ ਉਹ ਆਪਣੀ ਲੌਗਇਨ ਆਈਡੀ ਰਾਹੀਂ ਆਬਜੈਕਸ਼ਨ ਭੇਜ ਸਕਦੇ ਨੇ 14/8 ਤੱਕ। ਅਗਰ ਕੋਈ ਚੇਂਜ ਹੋਣੀ ਹੋਈ ਪ੍ਰੋਵੀਜ਼ਨਲ ਅਲਾਟਮੈਂਟ ਲਿਸਟ 'ਚ ਆਫਟਰ ਕੰਸੀਡਰਿੰਗ ਆਬਜੈਕਸ਼ਨਸ ਉਹ ਡਿਸਪਲੇ ਹੋ ਜਾਏਗੀ ਜੀ ਯੂਨੀਵਰਸਿਟੀ ਦੀ ਵੈਬਸਾਈਟ ਤੇ 15 ਅਗਸਤ ਨੂੰ। ਇਸ ਤੋਂ ਬਾਅਦ ਕੈਂਡੀਡੇਟਸ ਆਪਣੀ ਐਲੋਕੇਟਿਡ ਸੀਟਸ ਹੈ ਉਹ ਰਿਸਪੈਕਟਡ ਕਾਲਜ ਦੇ ਵਿੱਚ ਜਾ ਕੇ ਜੁਆਇਨ ਕਰ ਲੈਣਗੇ। ਉੱਥੇ ਜੋ ਉਹਨਾਂ ਦੇ ਡਾਕੂਮੈਂਟਸ ਐਲੀਜੀਬਿਲਟੀ ਮੈਡੀਕਲ ਚੈੱਕਅਪ ਫੀਸ ਉਹ ਡਿਪੋਜ਼ਿਟ ਕਰਾਉਣੀ ਹੋਏਗੀ ਆਨਲਾਈਨ ਪੇਮੈਂਟ ਗੇਟਵੇ ਦੇ ਰਾਹੀਂ ਯੂਨੀਵਰਸਿਟੀ ਦੀ ਵੈਬਸਾਈਟ ਤੇ ਪੇ ਕਰਨੀ ਹੈ ਤੁਸੀਂ। ਇਹ ਕਰਨੀ ਹੈ ਜੀ 16 ਅਗਸਤ ਤੋਂ ਲੈ ਕੇ 21 ਅਗਸਤ ਤੱਕ। ਆਲ ਦਾ ਬੈਸਟ ਟੂ ਆਲ ਦੀ ਕੈਂਡੀਡੇਟਸ।